प्रेरणा जी किस तरह दे दो जिहड़े आरबीआई वालों नोटबंदी की गई है 2000 दे नोट दी उसनूं किस तरह भेज दो साढ़े मुताबिक जो 70 साल से उम्र वो हिसाब से ठीक क्योंकि बैंक जाना जाना मुश्किल है ना चलो ये फिर भी ठीक है कर ले केवल बैंक दे कदा बंदा जो फिर ठीक है तो किस तरह दे इंतजाम बैंक दे विच इंतजाम तो बहुत वधिया जी इंतजाम पहले तो बहुत अच्छी है पहले जो लाइन में रखना पड़ता था ना काफी फार्म भरना पड़ता है तो ऐसे ही चेंज कर दिया बहुत पहले ना बहुत आसानी है कितने नोट आपने चेंज करवाए मैंने लाख नोट चेंज कराए और भी है नोट आपने क्या एमरजेंसी के लिए रखे हुए थे ना एटीएम खराब हो जाता है या घर में क्या कहना चाहते हो आप सरकार को क्या कहना चाहते हो सरकार को तो ये कहना चाहते ऐसा नहीं करना चाहिए तो पहले भी नोट 2 साल हुए पहले भी मतलब कि आप फेंक दिए पब्लिक के लिए तो मुश्किल है बार बार बैंक में आना पड़ता है बार बार लाइन में लगना पड़ता है पहले बारे हो कभी कू रोड में कभी अब तो थोड़े से 5-6 दिन रोड को करना पड़ता है अब तो ठीक है जो भी रेजिमेंट पहले तो ठीक है की ना जी तड़ा मेरा नाम सुदेश है जी मैं कुछ भी सीनियर सिटीजन हूँ मोर देन 70 ईयर्स है मेरी एज है बाकी जो गवर्नमेंट ने फैसला लिया है इट शुड बी फॉर बिजनेस मैन ਸਾਡੇ ਵਰਗਿਆਂ ਨੇ ਕੀ ਹੋਣਾ ਹੈਗਾ ਜਿਹੜੇ ਕਿ ਘਰ ਹੈ ਬੱਚੇ ਮੈਡੀਸਨ ਦਾ ਖਰਚਾ ਦਿੰਦੇ ਆ ਸਾਨੂੰ ਉਹ ਅਸੀਂ ਸੰਭਾਲ ਕੇ ਇਸ ਕਰਕੇ ਰੱਖ ਲੈਂਦੇ ਹੈਗੇ ਕਿ ਕਿਸ ਟਾਈਮ 'ਤੇ ਸਾਨੂੰ ਮੈਡੀਸਨ ਦਾ ਦੇਣਾ ਪੈਂਦਾ ਕੱਲ੍ਹ ਦੇਖੋ ਹੁਣ ਮੈਂ ਨਾ ਮੈਂ ਠੀਕ ਨਹੀਂ ਸੀ ਤਾਂ ਮੇਰੇ ਮੈਂ ਕੱਲ੍ਹ ਨਾ ਮੈਡੀਸਨ ਲੈ ਕੇ ਆਏ ਹਾਂ ਰਾਈਟ ਮੇਰੇ 5000 ਦੀ ਮੈਡੀਸਨ ਆਈਆਂ ਨੇ ਠੀਕ ਹੈ ਅਸੀਂ ਇਸ ਲਈ ਆਪਣੇ ਖਰਚੇ ਲਈ ਪੈਸੇ ਰੱਖੇ ਹੁੰਦੇ ਹੈਗੇ ਆ ਅਦਰਵਾਈਜ਼ ਮੇਰਾ ਕੋਈ ਸੋਰਸ ਆਫ ਇਨਕਮ ਨਹੀਂ ਹੈ ਬਾਕੀ ਇਹ ਵੀ ਦੇਖੋ ਇਹ ਸੋਚੋ कि फिर भी साड़ी ब्रांच वाले बहुत अच्छे ने जिन्होंने सानू बी सीनियर सिटीजन सानू कोई मतलब प्रॉब्लम च नहीं पाते हैं फटाफट सानू साडा काम कर दिता उन्होंने सानू कोई लाइन च नहीं लगना पिया पर फिर भी तुसी ऐ सोचे गवर्नमेंट कि साडे वर्गे जिहड़े 70 तो उपर बंदे हैगे आ जिन्हां दे नाल कोई आने वाला नहीं है हैं किस तरह पॉसिबल है कि उह आने आरबीआई ਦੇ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਦੇਖੋ ਜੀ ਮੈਨੂੰ ਇਹ ਨਹੀਂ ਕਹਿ ਸਕਦੇ ਅਸੀਂ ਤੇ ਜੀ ਆਪਣੇ ਵੀ ਹੱਥ ਤੇ ਦੇਖਾਂਗੇ ਕਿ ਜੀ ਸਾਨੂੰ ਕਿਸ ਤਰ੍ਹਾਂ ਸੂਟ ਕਰ ਰਿਹਾ ਅਸੀਂ ਇਹ ਕਹਿੰਦੇ ਪਏ ਹਾਂ ਕਿ ਜਿਹੜੇ ਸੀਨੀਅਰ ਸਿਟੀਜ਼ਨ ਆ ਉਹਨਾਂ ਨੂੰ ਇਹ ਦੇਖਣਾ ਸੀ ਤਾਂ ਬੀਇੰਗ ਲੇਡੀਜ਼ ਜਿਨ੍ਹਾਂ ਦਾ ਕੋਈ ਸੋਰਸ ਆਫ ਇਨਕਮ ਨਹੀਂ ਹੈ ਉਹਨਾਂ ਨੂੰ ਤਾਂ ਐਟਲੀਸਟ ਇਹ ਸੋਚੋ ਨਾ ਕਿ ਵੀ ਦੇਖੋ ਅਗਰ ਸਪੋਜ਼ ਸਾਡੇ ਕੋਲ 70-80 ਹਜ਼ਾਰ ਹੋਏਗਾ ਵੀ ਇੱਕ ਵਾਰੀ ਗੱਲ ਸੁਣੋ ਮੈਡੀਸਨ ਲੈਣ ਜਾਈਏ ਮੈਂ ਕੱਲ੍ਹ ਮੈਡੀਸਨ ਲੈ ਕੇ ਆਈ ਜੀ 5000 ਦੀ ਮੈਡੀਸਨ ਆਈ ਹੈ ਮੇਰੀ ਆ ਦੇਖੋ ਹੱਥ ਮੇਰਾ ਹੈ 5000 ਦੀ ਮੈਂ ਕੱਲ੍ਹ ਮੈਡੀਸਨ ਲੈ ਕੇ ਆਈ ਹਾਂ ਤੁਸੀਂ ਮੈਨੂੰ ਇਹ ਦੱਸੋ ਅਗਰ ਅਸੀਂ 70-70 ਹਜ਼ਾਰ ਵੀ ਨਹੀਂ ਰੱਖਿਆ ਹੋਏਗਾ ਕੋਲ ਤਾਂ ਕੌਣ ਸਾਡੇ ਨਾਲ ਚੱਲ ਕੇ ਸਾਡਾ ਇਲਾਜ ਕਰਵਾਏ ਅਸੀਂ ਅਗਰ ਆਪਣੇ ਕੋਲੋਂ ਪੈਸੇ ਖਰਚਾਂਗੇ ਕਿਸ ਤਰ੍ਹਾਂ ਇੰਤਜ਼ਾਮ ਠੀਕ ਕੀਤੇ ਗਏ ਬਹੁਤ ਅੱਛਾ ਜੀ ਬਹੁਤ ਨਾਈਸ ਬੰਦੇ ਆ ਜੀ ਇਹ ਤਾਂ ਪਤਾ ਨਹੀਂ ਕੋਈ ਅੱਛੇ ਟਾਈਮ ਦੇ ਨਾ ਇਹ ਸਾਨੂੰ ਬੈਂਕ ਵਾਲੇ ਮਿਲ ਗਏ ਸਪੈਸ਼ਲੀ ਪਵਨ ਜੀ ਬਿਲਕੁਲ ਹੋਰ ਕੀ ਕਹਿਣਾ ਚਾਹੁੰਦੇ ਹੋ ਬਸ ਜੀ ਸਿਰਫ ਅਸੀਂ ਇਹ ਕਹਿਣਾ ਚਾਹੁੰਦੇ ਕਿ ਸੀਨੀਅਰ ਸਿਟੀਜ਼ਨ ਦਾ ਖਿਆਲ ਰੱਖਿਆ ਜਾਵੇ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਨੇ ਗਵਰਨਮੈਂਟ ਨੂੰ ਪਤਾ ਹੀ ਹੈ ਜਿਹੜੇ ਬਿਜ਼ਨਸਮੈਨ ਨੇ ਜਿਨ੍ਹਾਂ ਦੀ ਰੈਗੂਲਰ ਇਨਕਮ ਹੈ ਉਹਨਾਂ ਨੂੰ ਤੁਸੀਂ ਇਹ ਵਾਲੀ ਪ੍ਰੋਬਲਮ ਜੀ ਪਾਓ ਸਾਨੂੰ ਤੇ ਨਹੀਂ ਪਾਓ ਜਿਹੜੇ ਕਿ ਦੇਖੋ ਇਹ ਦੇਖੋ ਮੇਰਾ ਹੱਥ ਤੇ ਮੈਂ ਕੱਲ ਮੈਡੀਸਨ ਲੈ ਕੇ ਆਈ ਆ ਦੇਖੋ 5000 ਦੀ ਮੈਡੀਸਨ ਮੇਰੀਆਂ ਆਈਆਂ ਹੈਗੀਆਂ ਠੀਕ ਹੈ ਅਗਰ ਇੱਕ ਵਾਰ ਚ 5000 ਦੀ ਮੈਡੀਸਨ ਆ ਗਈ ਆ ਤੇ ਦੇਖੋ 70-80 ਹਜ਼ਾਰ ਹੁੰਦਾ ਵੀ ਕੀ ਹੈ ਤੁਸੀਂ ਥੈਂਕ ਯੂ ਹੈ ਨਾ ਇਹ ਬਸ ਸਾਡਾ ਖਿਆਲ ਕਰੋ ਜੀ ਅਸੀਂ ਤੇ 70 ਤੋਂ ਮੈਂ 70 ਤੋਂ ਉੱਪਰ ਆ ਦੇਖੋ ਮੇਰੀ ਏਜ ਹੈ ਹੈ ਮੈਂ ਬਿਮਾਰ ਰਹਿਣੀ ਹੈਗੀ ਆ ਮੇਰੇ ਨਾਲ ਆਉਣ ਵਾਲਾ ਕੋਈ ਨਹੀਂ ਅਗਰ ਮੈਂ ਤੁਹਾਨੂੰ ਵੀ ਨਾਲ ਲੈ ਕੇ ਆਵਾਂਗੀ ਤੇ ਕਿਸੇ ਨੂੰ ਬਾਹਰ ਨੂੰ ਲੈ ਕੇ ਆਵਾਂਗੀ ਤੇ ਕੁਝ ਦਵਾਂਗੀ ਤੇ ਕੋਈ ਆਏਗਾ ਨਾ ਨਾ ਐਵੇਂ ਨਹੀਂ ਨਾ ਆਏਗਾ प्रेमना जी किस तरह दे दो जिहड़े आरबीआई वालों नोटबंदी की गई है 2000 दे नोट दी उसनूं किस तरह भेज दो साढ़े मुताबिक जो 70 साल से उम्र वो हिसाब से ठीक क्योंकि बैंक जाना जाना मुश्किल है ना चलो ये फिर भी ठीक है कर ले केवल लाइन च लगना पड़ता जो फिर भी ठीक है तो किस तरह दे इंतजाम बैंक दे विच इंतजाम तो बहुत वधिया जी इंतजाम पहले तो बहुत अच्छे थे पहले जो लाइन में लगना पड़ता था ना काफी फार्म भरना पड़ता है तो ऐसे ही चेंज कर दिया बहुत पहले ना बहुत आसानी है कितने नोट आपने चेंज करवाए मैंने लाख नोट चेंज कराए और भी है नोट आपने क्या एमरजेंसी के लिए रखे हुए थे ना जब एटीएम खराब हो जाता है या घर में क्या कहना चाहते हो आप सरकार को क्या कहना चाहते हो सरकार को तो ये कहना चाहते ऐसा नहीं करना चाहिए तो पहले भी नोट 2 साल हुए पहले भी मतलब कि आप फेंक दिए पब्लिक के लिए तो मुश्किल है बार बार बैंक में आना पड़ता है बार बार लाइन में लगना पड़ता है पहले बारे हो कभी कू रोड में कभी अब तो थोड़े से 5-6 दिन रोड को करना पड़ता है अब तो ठीक है जो रेजिमेंट पहले तो ठीक है मेरा नाम पवन बस्सी है जी मैं स्टेट बैंक ऑफ इंडिया ब्रांच मैनेजर है
ਬਸੀ ਸਾਹਿਬ ਗੱਲ ਕਰੀਏ ਆਪਾਂ ਜਿਹੜਾ ਆਰ ਬੀ ਆਈ ਵੱਲੋਂ ਫੈਸਲਾ ਲਿੱਤਾ ਗਿਆ ਉਸ ਨੂੰ ਲੈ ਕੇ ਲੋਕ ਅੱਜ ਆ ਰਹੇ ਆ ਤੁਹਾਡੇ ਬ੍ਰਾਂਚ ਦੇ ਵਿੱਚ ਕਿਸ ਤਰ੍ਹਾਂ ਇੰਤਜ਼ਾਮ ਕੀਤੇ ਗਏ ਨੇ ਦੇਖੋ ਆਪਾਂ ਲਾਗੇ ਆਪਾਂ ਤਾਂ ਸੋਚਿਆ ਵੀ ਜ਼ਿਆਦਾ ਰਸ਼ ਵਾਲਾ ਕੰਮ ਰਸ਼ ਵਾਲਾ ਕੋਈ ਕੰਮ ਨਹੀਂ ਹੈਗਾ ਆਪਣੀਆਂ ਕੁਰਸੀਆਂ ਪਈਆਂ ਵਾ ਕੁਰਸੀਆਂ ਲਾ ਕੇ ਬੈਠ ਗਏ ਜਿਹੜੇ ਬਜ਼ੁਰਗ ਹੈਗੇ ਆ ਉਹਨਾਂ ਵਾਸਤੇ ਆਪਾਂ ਲੱਗ ਰੱਖੀਆਂ ਵੀ ਕੁਰਸੀਆਂ ਇਹਨਾਂ ਨੂੰ ਜਲਦੀ ਕੰਮ ਕਰਦੀ ਹੈ ਕੋਈ ਜ਼ਿਆਦਾ ਨਵੇਂ ਜਿਹੜੇ ਬਜ਼ੁਰਗ ਹੁੰਦੇ ਉਹਨਾਂ ਨੂੰ ਇੰਨੀ ਗਰਮੀ ਵੀ ਬਹੁਤ ਹੈਗੀ ਹੈ ਪਹਿਲਾਂ ਤਾਂ ਆਉਂਦੇ ਪਾਣੀ ਦਾ ਆਪਾਂ ਪੂਰਾ ਅਰੇਂਜਮੈਂਟ ਰੱਖਿਆ ਵੀ ਪਾਣੀ ਪੂਣੀ ਪਹਿਲਾਂ ਪਿਲਾਈ ਜਾਣ ਚਾਹ ਵੀ ਪੁੱਛੀ ਦੀ ਹੈ ਬਜ਼ੁਰਗ ਕਹਿੰਦੇ ਨੇ ਚਾਹ ਤਾਂ ਸਿਰਫ ਪੀ ਕੇ ਆਏ ਹੈਗੇ ਹੁਣ ਦੋ ਚਾਰ ਬੰਦੇ ਆਏ ਉਹਨਾਂ ਨੂੰ ਪੀ ਕੇ ਆਏ ਚਾਹ ਬਾਕੀ ਨਾ ਕਿ ਆਪਾਂ ਹਰ ਇੱਕ ਨੂੰ ਕੋਈ ਜੇ ਪਿਆਰ ਭਾਵੇਂ ਬੰਦੇ ਉਹਨਾਂ ਨੂੰ ਕਹਿ ਰਹੇ ਭਾਜੀ ਉਹਨਾਂ ਦੀ ਵਾਰੀ ਪਹਿਲਾਂ ਹੈਗੀ ਹੈ ਇਹ ਕੰਮ ਕਰਨ ਤੋਂ ਬਾਅਦ ਤੁਹਾਨੂੰ ਮਿਲ ਜਾਏਗਾ ਕੋਈ ਇੱਦਾਂ ਦੀ ਨਹੀਂ ਹੈਗਾ ਕਿ ਆਪਾਂ ਕਿਸੇ ਬੰਦੇ ਨੂੰ ਕੋਈ ਇਨਕਾਰ ਕਰਨ ਵਾਲਾ ਜਿਹੜਾ ਆਇਆ ਉਹਨੂੰ ਲੋੜ ਦਾ ਪੁੱਛੀ ਤੇ ਉਸ ਦੇ ਲਈ ਕੋਈ ਆਧਾਰ ਕਾਰਡ ਜਾਂ ਕੁਝ ਹੋਰ ਨਹੀਂ ਆਪਾਂ ਕੋਈ ਆਈਡੀ ਪ੍ਰੂਫ ਨਹੀਂ ਲਾ ਰਹੇ ਕੋਈ ਆਈਡੀ ਪ੍ਰੂਫ ਨਹੀਂ ਤੇ ਕਿੰਨੇ ਨੋਟ ਜਿਹੜੇ ਉਹ ਚੇਂਜ ਕੀਤੇ ਜਾਣਗੇ ਨਹੀਂ ਨਹੀਂ ਦੇਖੋ ਇਦਾਂ ਨਾ ਉਹਦਾ ਕਸਟਮਰ ਡਿਪੈਂਡ ਕਰਦਾ ਵਾ ਕਿੰਨੇ ਕਸਟਮਰ ਆਉਂਦੇ ਸਾਡੇ ਕੋਲ ਹੁਣ ਜਿੱਦਾਂ ਹੁਣ ਇਸ ਟਾਈਮ ਤੱਕ ਮੇਰੇ ਖਿਆਲ 10:40 ਹੋ ਗਏ ਆ ਚਲ ਹੁਣ ਸਾਡੇ ਕੋਲ 12-13 ਕਸਟਮਰ ਆ ਚੁੱਕੇ ਆ ਹੁਣ ਦੋ ਕਸਟਮਰ ਬੈਠੇ ਵੀ ਨਹੀਂ ਹਰ ਇੱਕ ਕਸਟਮਰ ਦੇ ਕਿੰਨੇ ਚੇਂਜ ਕੀਤੇ ਜਾਂਦੇ ਨੇ ਆਪਾਂ ਉਹਨਾਂ ਦੇ ਸਿਰਫ 10 ਨੋਟ ਹੀ 2000 ਦੇ ਚੇਂਜ ਕਰਦੇ ਆ 20000 ਦੇ ਦਿੰਦੇ ਆ ਕਈ ਬੰਦੇ ਸਾਨੂੰ ਜ਼ਿਆਦਾ ਦਿੰਦੇ ਆ ਤੁਸੀਂ ਕੱਲ੍ਹ ਵੀ ਆਵਾਂਗੇ ਆਪਾਂ ਮੈਂ ਨਹੀਂ ਆਪਾਂ ਸਿਰਫ 10 ਨੋਟ ਤੁਹਾਨੂੰ ਚੇਂਜ ਕਰਦੇ ਆ ਇੱਕ ਟਾਈਮ 10 ਨੋਟ ਚੇਂਜ ਕਰਦੇ ਬਿਲਕੁਲ ਜੇ ਗੱਲ ਕਰੀਏ ਕੱਲ੍ਹ ਹੀ ਤੁਹਾਡੇ ਜੇ ਬ੍ਰਾਂਚ ਦੀ ਗੱਲ ਕਰੀਏ ਕਿੰਨੇ ਪੈਸੇ ਜਿਹੜੇ 2000 ਦੇ ਨੋਟ ਜਿਹੜੇ ਲੋਕ ਚੇਂਜ ਕਰਾ ਕੇ ਗਏ ਕੱਲ੍ਹ ਤਕਰੀਬਨ 32-33 ਲੱਖ ਰੁਪਇਆ ਜਮ੍ਹਾਂ ਹੋਇਆ ਵਾ ਉਹ ਅਲੱਗ ਅਲੱਗ ਕਾਊਂਟਰ 'ਚ ਹੋਇਆ ਕਿਸੇ ਹੋਸਪਿਟਲ 'ਚ ਕਾਊਂਟਰ 'ਚ ਜਮ੍ਹਾਂ ਹੋ ਗਿਆ ਕਿਸੇ ਨੇ ਆਪਣੇ ਪੀਪੀਐਫ 'ਚ ਜਮ੍ਹਾਂ ਕਰਾਤੇ ਆ ਕੋਈ ਇੱਦਾਂ ਦੀ ਕੋਈ ਉਹ ਚੀਜ਼ ਨਹੀਂ ਹੈਗੀ ਜਿੱਦਾਂ ਪਰ ਪਹਿਲਾਂ ਆ ਗਈ 2016 'ਚ ਨਾ ਉੱਦਾਂ ਦੀ ਕੋਈ ਚੀਜ਼ ਨਹੀਂ ਬਿਲਕੁਲ ਮੈਂ ਉਹੀ ਸਵਾਲ ਕਰ ਲੱਗਾ ਕਿਉਂਕਿ ਪਿਛਲੀ ਨੋਟਬੰਦੀ ਦੇ ਵਿੱਚ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਇੱਦਾਂ ਦੀ ਕੋਈ ਮੁਸ਼ਕਲ ਨਹੀਂ ਕਸਟਮਰ ਕੋਈ ਇੰਨਾ ਲੱਗੀ ਹੋਇਆ ਨਹੀਂ ਕੋਈ ਮੁਸ਼ਕਲ ਵਾਲਾ ਕੋਈ ਕੰਮ ਨਹੀਂ ਹੈਗਾ ਕਿਉਂਕਿ ਦੇਖੋ ਜਿਹੜੇ ਛੋਟੇ ਬੰਦੇ ਹੈਗੇ ਆਪਾਂ ਇੰਪਲਾਈਜ਼ ਜਿੱਦਾਂ ਹੈਗੇ ਆ ਇਹਨਾਂ ਕੋਲ ਬਹੁਤ ਘੱਟ ਨੋਟ ਹੁੰਦੇ ਆ ਜਦਕਿ 20 ਤਰੀਕ ਤੋਂ ਪਹਿਲਾਂ 23 ਤਰੀਕ ਤੱਕ ਤਾਂ ਲੋਕਾਂ ਨੂੰ ਜਿਵੇਂ ਹੀ ਘੱਟ ਘੱਟ ਜਾਂਦੇ ਆ ਕਿਉਂਕਿ ਪਹਿਲੀ ਤਰੀਕ ਸੈਲਰੀ ਜਿਹੜੀ ਮਿਲਣੀ ਆ ਉਹ ਸਾਰੀ 500 ਨੋਟਾਂ ਦੀ ਮਿਲਣੀ 2000 ਦੇ ਨੋਟ ਮਿਲਣੇ ਨਹੀਂ ਕਿਸੇ ਨੋਟ ਹੋਣਾ ਨਹੀਂ 2000 ਦਾ ਠੀਕ ਹੈ ਜੀ